सत श्री अकाल दोस्तों, बहुत बहुत स्वागत है तुहाडे सारिਆਂ ਦਾ प्रोग्राम गल प्रदेशां दे विच। दोस्तों असी हमेशा तुहानू स्टूडेंट वीज़ा बारे ज़्यादा तो ज़्यादा जानकारी देने हैं, बट अज दे एपीसोड असी कुछ डिफरेंट जानकारी देवांगे। ये सारी जानकारी सानू देंगे कैन वर्ल्ड कंसलटेंट तो भावना मैम, जो माइग्रेशन एक्सपर्ट ने। आप उन्होंने स्वागत करते हैं। भावना जी बहुत बहुत स्वागत है। थैंक यू सो मच। सारिਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ जी। भावना मैम, मैं अपने दोस्तों ਨੂੰ ਤਾਂ ਦੱਸ ਹੀ ਚੁੱਕੀ ਕਿ ਅੱਜ ਅਸੀਂ ਡਿਫਰੈਂਟ ਵੀਜ਼ਾ ਕੈਟਾਗਰੀ ਬਾਰੇ ਗੱਲ ਕਰਨੀ ਹੈ, ਔਰ ਪਾਰਟਿਕੂਲਰਲੀ ਅਸੀਂ ਆਸਟ੍ਰੇਲੀਆ ਬਾਰੇ ਹੀ ਕਰਾਂਗੇ। ਇਹ ਡਿਫਰੈਂਟ ਕਿਹੜੀ ਕੈਟਾਗਰੀਜ਼ ਹੈ ਵੀਜ਼ਾ ਦੀ, ਕਿਉਂਕਿ ਜਦੋਂ ਅਸੀਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ ਜ਼ਿਆਦਾਤਰ ਸਾਰਿਆਂ ਨੂੰ ਸਟੂਡੈਂਟ ਵੀਜ਼ਾ ਦਾ ਪਤਾ ਹੁੰਦਾ ਜਾਂ ਟੂਰਿਸਟ ਵੀਜ਼ਾ ਦਾ ਪਤਾ ਹੁੰਦਾ, ਬਟ ਕਾਫੀ ਸਾਰੇ ਵੀਜ਼ਾਸ ਨੇ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ। ਤੁਸੀਂ ਕਿਹੜੇ ਕਿਹੜੇ ਲੈ ਕੇ ਆਏ ਹੋ? ਅਸੀਂ ਅੱਜ ਬਹੁਤ ਸਾਰੇ ਵੀਜ਼ਾਸ ਬਾਰੇ ਗੱਲ ਕਰਾਂਗੇ। ਅਸੀਂ ਸਟਾਰਟ ਕਰਾਂਗੇ ਬਿਜ਼ਨਸ ਇਨੋਵੇਸ਼ਨ ਵੀਜ਼ਾ ਤੋਂ, which is sub class 188। इस वीज़े ਦੇ ਵਿੱਚ ਬਹੁਤ ਸਾਰੇ ਲੋਕ ਨੇ ਸਾਡੇ ਇੰਡੀਆ ਦੇ ਵਿੱਚ ਜਿਹੜੇ ਇਸ ਵੀਜ਼ੇ ਨੂੰ ਅਪਲਾਈ ਕਰ ਸਕਦੇ ਨੇ, ਬਟ ਦੇ ਆਰ ਨਾਟ ਅਵੇਅਰ ਆਫ ਦ ਫੈਕਟ ਦੈਟ ਦੇ ਕੈਨ ਬੀ ਐਲੀਜੀਬਲ ਫॉर ਦਿਸ ਵੀਜ਼ਾ। ਇਸ ਵੀਜ਼ੇ ਦੀਆਂ ਜਿਹੜੀਆਂ ਕੰਡੀਸ਼ਨਸ ਹੈ ਉਹ ਮੈਜੋਰਿਟੀ ਆਫ ਦ ਇੰਡੀਅਨਸ ਬਿਜ਼ਨਸਮੈਨਸ ਐਲੀਜੀਬਲ ਨੇ ਉਹਦੇ ਲਈ। ਬਹੁਤ ਸਾਰੇ फार्मर्स ने जो एलिजिबल ने वो स्ट्रीमली, बट दे आर नॉट अवेयर ऑफ इट। सो आज ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਬਿਜ਼ਨਸਮੈਨ ਇਸ ਬਿਜ਼ਨਸ ਇਨੋਵੇਸ਼ਨ ਐਂਡ ਇਨਵੈਸਟਮੈਂਟ ਵੀਜ਼ਾ ਵਿੱਚ ਜਾ ਸਕਦੇ ਨੇ। ਇਹ ਉਹਨਾਂ ਵਾਸਤੇ ਖਾਸ ਤੌਰ ਤੇ ਕਿਸਾਨ ਭਰਾਵਾਂ ਲਈ ਅਸੀਂ ਕਹਿ ਸਕਦੇ ਗੁੱਡ ਨਿਊਜ਼ ਹੈ, ਔਰ ਬਿਜ਼ਨਸਮੈਨ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹ ਬਾਹਰ ਵੀ ਜਾ ਸਕਦੇ ਨੇ ਔਰ ਅੱਛਾ ਕੰਮ ਕਰ ਸਕਦੇ ਨੇ। That's right. Lot of businessmen basically want to send their children abroad, right? ਉਹ ਖੁਦ ਉੱਥੇ ਟ੍ਰਾਂਸਫਰ ਕਰ ਸਕਦੇ ਨੇ, ਉੱਥੇ ਜਾ ਕੇ ਪਰਮਨੈਂਟ ਰੈਜ਼ੀਡੈਂਸੀ ਅਟੇਨ ਕਰ ਸਕਦੇ ਨੇ। ਦੇ ਆਰ ਨਾਟ ਅਵੇਅਰ, ਰਾਦਰ ਦੇਨ ਉਹ ਆਪਣੇ ਬੱਚਿਆਂ ਨੂੰ ਭੇਜਣ। ਇਫ ਦੇ ਆਰ ਐਲੀਜੀਬਲ ਦੇ ਕੈਨ ਬੇਸਿਕਲੀ ਗੋ ਦੈਮਸੈਲਵਸ ਵਿਦ ਦ ਫੈਮਿਲੀ, ਆਪਣੇ ਬੱਚੇ ਦੇ ਨਾਲ ਰਹਿ ਸਕਦੇ ਨੇ ਉਹ ਬੱਚੇ ਜਿਹੜੇ ਉੱਥੇ ਜਾ ਕੇ ਆਪਣੇ ਭਵਿੱਖ ਨੂੰ ਬਣਾਉਣਾ ਚਾਹੁੰਦੇ ਨੇ। ਜੀ ਬਿਲਕੁਲ, ਇਹਦੇ ਨਾਲੋਂ ਕਿ ਸਿਰਫ ਆਪਣੇ ਬੱਚੇ ਤੇ ਫੋਕਸ ਕਰਨ, ਉਹ ਖੁਦ ਹੀ ਉੱਥੇ ਜਾਣ ਆਪਣੇ ਬੱਚਿਆਂ ਦੇ ਸਮੇਤ ਆਪਣੀ ਫੈਮਿਲੀ ਦੇ ਨਾਲ, ਤਾਂ ਜ਼ਿਆਦਾ ਵਧੀਆ ਹੋ ਜਾਏਗਾ। ਅੱਛਾ ਮੈਮ, ਜੇ ਸਿੰਪਲੀ ਗੱਲ ਕਰੀਏ ਕਿ ਕੌਣ ਅਪਲਾਈ ਕਰ ਸਕਦਾ ਹੈ ਇਸ ਵੀਜ਼ਾ ਵਿੱਚ? ਬਿਜ਼ਨਸ ਵੀਜ਼ਾ ਸਟਰੀਮ ਦੇ ਵਿੱਚ ਬਹੁਤ ਈਜ਼ੀ ਪ੍ਰੋਸੈਸ ਹੈ। ਆਈਲ ਜਸਟ ਐਕਸਪਲੇਨ ਇਨ ਅ ਲੇਮੈਨ। ਬਿਜ਼ਨਸ ਵੀਜ਼ਾ ਸਟਰੀਮ ਦੇ ਵਿੱਚ ਕਿਸੇ ਦੀ ਟਰਨਓਵਰ ਬਿਜ਼ਨਸ ਦੀ ਜੇ 1.5 to 2.5 ਮਿਲੀਅਨ ਡਾਲਰਸ ਦੇ ਵਿੱਚ ਹੈ, ਵਿਚ ਇਜ਼ ਅਰਾਊਂਡ 2.5 ਤੋਂ 3 ਕਰੋੜ ਦੇ ਵਿੱਚ ਉਹਦੀ ਟਰਨਓਵਰ ਹੈ। ਟਰਨਓਵਰ ਮੀਨਸ ਡਜ਼ਨਟ ਮੀਨਸ ਦ ਪ੍ਰੋਫਿਟਸ। ਟਰਨਓਵਰ ਮੀਨਸ ਕਿ ਤੁਹਾਡਾ ਬਿਜ਼ਨਸ ਇੰਨੇ ਪੈਸੇ ਉਹਦੇ ਵਿੱਚ ਇਨਕਮ ਆਉਂਦੀ ਹੈ, ਉਹਦੇ ਵਿੱਚੋਂ ਖਰਚੇ ਭਾਵੇਂ ਜਾਂਦੇ ਨੇ, ਬਟ ਤੁਹਾਡੀ ਟਰਨਓਵਰ ਆਫ ਦ ਬਿਜ਼ਨਸ ਇਜ਼ 2.5 ਕਰੋੜ। ਯੂ ਨੀਡ ਟੂ ਹੈਵ ਬੇਸਿਕ ਇੰਗਲਿਸ਼। ਬੇਸਿਕ ਇੰਗਲਿਸ਼ ਮੀਨਸ 4.5 each in English. That's basically a bare minimum level of English. Age is basically, well, you get more points of age if it's less than 50. If it's above 50, you get lose points. ठीक है, मतलब जा सकते ने बट ਉਹਦੇ ਪੁਆਇੰਟਸ ਕੁਝ ਵੱਧ ਜਾਂਦੇ ਜੇ ਤੁਸੀਂ 50 ਸਾਲ ਤੋਂ ਤੁਹਾਡੀ ਉਮਰ ਘੱਟ ਹੈ। ਅੱਛਾ, ਇੰਗਲਿਸ਼ ਦਾ ਕੋਈ ਟੈਸਟ ਦੇਣਾ ਪੈਂਦਾ ਜਾਂ ਸਿੰਪਲੀ ਬਸ ਬੋਲਣੀ ਆਣੀ ਚਾਹੀਦੀ ਹੈ? ਨਹੀਂ, ਉਹਦੇ ਵਿੱਚ ਤੁਹਾਨੂੰ IELTS ਜਾਂ PTE ਦਾ ਟੈਸਟ ਦੇਣਾ ਪੈਂਦਾ। ਉਹਦੇ ਵਿੱਚ ਤੁਹਾਡੇ 4.5 ਬੈਂਡ ਹੋਣੇ ਚਾਹੀਦੇ ਆ। ਦੈਟਸ ਅ ਮਿਨੀਮਮ ਰਿਕੁਆਇਰਮੈਂਟ। ਅਲੋਂਗ ਵਿਦ ਦੈਟ ਬਹੁਤ ਹਾਰਡ ਨਹੀਂ ਹੈ। ਜੇ ਸਪਾਊਸ ਤੁਹਾਡਾ ਮੇਨ ਐਪਲੀਕੈਂਟ ਨੂੰ 4.5 ਈਚ ਬੈਂਡ ਆਣੇ ਮਸਟ ਹੈ। ਜਿਹੜਾ ਤੁਹਾਡਾ ਸੈਕੰਡਰੀ ਐਪਲੀਕੈਂਟ ਹੈ ਵਿਚ ਇਜ਼ ਯੋਰ ਸਪਾਊਸ, ਜੋ ਇੰਗਲਿਸ਼ ਨਹੀਂ ਬੋਲ ਸਕਦੇ, ਤੇ ਤੁਸੀਂ ਇੱਕ ਮਿਨੀਮਮ ਫੀਸ ਚਾਰਜ ਕਰਕੇ ਇਮੀਗ੍ਰੇਸ਼ਨਸ ਡਿਪੈਂਡੈਂਟ ਐਪਲੀਕੈਂਟ ਨੂੰ ਵਿਚ ਇਜ਼ ਯੋਰ ਵਾਈਫ ਔਰ ਯੋਰ ਹਸਬੈਂਡ, ਇਟ ਕੈਨ ਬੀ ਆਈਦਰ, ਨੂੰ ਉਹ ਵੀਜ਼ਾ ਗ੍ਰਾਂਟ ਕਰਨ ਦੇ ਵਿੱਚ ਇੰਗਲਿਸ਼ ਰਿਕੁਆਇਰਮੈਂਟਸ ਵੇਵ ਹੋ ਜਾਂਦੀਆਂ। ਬਟ ਮੈਨੂੰ ਲੱਗਦਾ 4.5 ਈਜ਼ੀਲੀ ਆ ਸਕਦੇ। ਜਿਹੜਾ ਬੰਦਾ ਇੰਨਾ ਵੱਡਾ ਬਿਜ਼ਨਸ ਰਨ ਕਰ ਰਿਹਾ ਹੈ ਜਾਂ ਫਾਰਮਿੰਗ ਵਿੱਚ ਹੈ ਤੇ ਉਹ ਕਰ ਸਕਦਾ ਹੈ ਜੇ ਉਹਨਾਂ ਨੇ ਇੱਕ ਵਾਰ ਸੋਚ ਲਿਆ ਹੈ। ਸੋ ਦੋਸਤੋ, ਇਹ ਇੱਕ ਨਵਾਂ ਵੀਜ਼ਾ ਕੈਟੇਗਰੀ ਹੈ, ਬਿਜ਼ਨਸ ਐਂਡ ਇਨੋਵੇਸ਼ਨ ਐਂਡ ਇਨਵੈਸਟਮੈਂਟ ਵੀਜ਼ਾ, ਜਿਹਦੇ ਵਿੱਚ ਕਿਸਾਨ ਭਰਾ ਵੀ ਜਾ ਸਕਦੇ ਨੇ, ਬਿਜ਼ਨਸ ਪਰਸਨ ਵੀ ਜਾ ਸਕਦੇ ਨੇ, ਬਟ ਕੁਛ ਫਾਰਮੈਲਿਟੀਜ਼ ਹੈ, ਕੁਛ ਡਿਟੇਲ ਹੈ ਜਿਹਦੇ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ, ਔਰ ਇਹ ਨੌਲੇਜ ਐਕਸਪਰਟ ਹੀ ਦੇ ਸਕਦੇ। ਔਰ ਅੱਜ ਸਾਡੇ ਨਾਲ ਮਾਈਗ੍ਰੇਸ਼ਨ ਐਕਸਪਰਟ ਜੁੜੇ ਹੋਏ ਨੇ, ਭਾਵਨਾ ਮੈਮ, ਜੋ ਸਪੈਸ਼ਲੀ ਆਸਟ੍ਰੇਲੀਆ ਤੋਂ ਆਏ ਨੇ ਸਾਨੂੰ ਇਹ ਸਾਰੀ ਜਾਣਕਾਰੀ ਦੇਣ ਵਾਸਤੇ। ਔਰ ਕੈਨ ਵਰਲਡ ਕੰਸਲਟੈਂਟ ਦੀ ਟੀਮ ਨੂੰ ਜੇ ਤੁਸੀਂ ਮਿਲਣਾ ਚਾਹੁੰਦੇ ਹੋ ਜਾਂ ਉਹਨਾਂ ਤੋਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕੰਟੈਕਟ ਡਿਟੇਲ ਜ਼ਰੂਰ ਨੋਟ डाउन करो। 9216 310 310 ਇਹਨਾਂ ਦਾ ਕੰਟੈਕਟ ਨੰਬਰ ਹੈ, ਜ਼ਰੂਰ ਕੰਟੈਕਟ ਕਰੋ। ਔਰ ਜੇ ਭਾਵਨਾ ਮੈਮ ਨੂੰ ਵੀ ਮਿਲਣਾ ਚਾਹੁੰਦੇ ਹੋ ਰਿਗਾਰਡਿੰਗ ਥੀਸ ਡਿਫਰੈਂਟ ਵੀਜ਼ਾ, ਤੇ ਉਹਨਾਂ ਨੂੰ ਵੀ ਮਿਲ ਸਕਦੇ ਹੋ ਅਪਾਇੰਟਮੈਂਟ ਲੈ ਕੇ। ਅੱਛਾ ਭਾਵਨਾ ਮੈਮ, ਇਹ ਤਾਂ ਅਸੀਂ ਗੱਲ ਕੀਤੀ ਕਿ ਕੌਣ ਜਾ ਸਕਦਾ ਹੈ। ਏਜ ਦਾ ਵੀ ਤੁਸੀਂ ਦੱਸਿਆ ਕਿ ਜੇ 50 ਸਾਲ ਤੋਂ ਘੱਟ ਉਮਰ ਹੈ ਤੇ ਉਹਦੇ ਪੁਆਇੰਟ ਕੁਝ ਜ਼ਿਆਦਾ ਮਿਲ ਜਾਂਦੇ ਨੇ, ਮਤਲਬ ਉਹਨਾਂ ਈਜ਼ੀਲੀ ਵੀਜ਼ਾ ਮਿਲ ਜਾਂਦਾ ਹੈ, ਸਕਸੈਸਫੁਲ ਹੋ ਸਕਦਾ। ਈਵਨ ਇਫ ਦ ਏਜ ਇਜ਼ ਮੋਰ ਦੈਨ 50, ਦੈਟਸ ਨਾਟ ਅ ਪ੍ਰੋਬਲਮ, ਬਿਕਾਜ਼ ਹੋ ਸਕਦਾ ਹੈ ਉਹਨਾਂ ਦੀ ਬਿਜ਼ਨਸ ਦੀ ਟਰਨਓਵਰ ਜ਼ਿਆਦਾ ਹੋਵੇ, ਹੋ ਸਕਦਾ ਹੈ ਉਹਨਾਂ ਕੋਲ ਜਿਹੜੀਆਂ ਐਸੈਟਸ ਨੇ ਪ੍ਰੋਪਰਟੀਜ਼ ਦੀਆਂ, ਬਿਜ਼ਨਸ ਐਸੈਟਸ ਨੇ, ਉਹ ਜ਼ਿਆਦਾ ਹੋਣ। ਸੋ ਇੱਕ ਚੀਜ਼ ਦੂਸਰੀ ਚੀਜ਼ ਨੂੰ ਰੈਪਲੀਕੇਟ ਕਰ ਸਕਦੀ ਹੈ। ਜਿੱਥੇ ਇੱਕ ਚੀਜ਼ ਦਾ ਬੈਨੀਫਿਟ ਨਹੀਂ ਹੈ, ਜੇ ਏਜ ਦਾ ਬੈਨੀਫਿਟ ਆਪਾਂ ਨੂੰ ਨਹੀਂ ਮਿਲ ਸਕਦਾ, ਤੇ ਹੋ ਸਕਦਾ ਸਾਨੂੰ ਐਸੈਟਸ ਦਾ ਬੈਨੀਫਿਟ ਮਿਲ ਜਾਏ। ਸੋ the right advice I can give you is based on your actual profile, what you do. ठीक है, मतलब ये नहीं सोचना चाहिए कि मेरी उम्र ज़्यादा है, exactly. मैं नहीं जा सकता, बट वो किसी ना किसी तरह एक एक्सपर्ट ही दस सकता है कि कितना तुसी अपने प्रोफाइल में सही तरह मेंटेन कर सकते हो। Absolutely, thank you. अच्छा, जे फंड्स की गल करी, कितने फंड्स रिक्वायरमेंट? Okay, good question.
क्योंकि एक बिजनेसमैन कैटेगरी की गल कर रहे हैं, ਅਸੀਂ बिजनेस इन्वेस्टमेंट वीज़े की गल कर रहे हैं, तो ऑब्वियसली ਜਿਹੜਾ ਇੱਥੇ बिजनेसमैन है वो अपनी सारी इन्वेस्टमेंट्स अपनियां ਇੱਥੇ बिजनेस ਛੱਡ ਕੇ फॉरेन कंट्री जाएगा एंड ऑब्वियसली ਉੱਥੇ ਜਾ ਕੇ ਵੀ ਉਹ बिजनेस ही करेगा, right? So business investment category ਦੇ ਵਿੱਚ minimum investment that you need is around, again I कहूँगी, minimum investment can be 7 crores, 8 crores. That's the money that you need, but there's no requirement to it again. There is a minimum requirement which is around 7 to 8 crores, but no specific requirement. जिन्नी ज़्यादा property ताड़े को होएगी, जिन्नी ज़्यादा assets होंगे ताड़े को, उन्ने ज़्यादा points मिलेंगे. It's all based on points basis. And I will also say one more thing. You can also calculate in assets is your own house, your land. ਇਹ ਪ੍ਰੋਬਲਮ ਹੁੰਦੀ ਹੈ ਕਿ ਆਮ ਤੌਰ ਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਣੇ ਘਰ ਚੋਂ ਕਿੱਦਾਂ ਫੰਡਸ ਜਨਰੇਟ ਕਰ ਸਕਦੇ ਨੇ, ਪ੍ਰੋਪਰਟੀ ਨੂੰ ਕਿੱਦਾਂ ਸ਼ੋ ਕਰ ਸਕਦੇ ਨੇ। ਔਰ ਦੋਸਤੋ ਇਹੋ ਹੀ ਚੀਜ਼ ਇੱਕ ਐਕਸਪਰਟ ਦੱਸ ਸਕਦਾ। ਔਰ ਅੱਜ ਸਾਡੇ ਨਾਲ ਭਾਵਨਾ ਮੈਮ ਜੁੜੇ ਨੇ ਜੋ ਮਾਈਗ੍ਰੇਸ਼ਨ ਐਕਸਪਰਟ ਨੇ, ਆਸਟ੍ਰੇਲੀਆ ਤੋਂ ਆਏ ਨੇ, ਕਾਫੀ ਸਾਰੀ ਨੌਲੇਜ ਹੈ ਔਰ ਆਸਟ੍ਰੇਲੀਆ ਬਾਰੇ ਹੀ ਸਾਨੂੰ ਦੱਸ ਰਹੇ ਨੇ। ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਕੈਨਵਰਟ ਕੰਸਲਟੈਂਟ ਦੀ, ਇਹਨਾਂ ਦਾ ਆਫਿਸ ਜਲੰਧਰ ਵਿੱਚ ਵੀ ਹੈ, ਸਿਡਨੀ ਵਿੱਚ ਵੀ ਹੈ ਐਂਡ ਮੈਲਬਰਨ ਆਫਿਸ ਵੀ ਹੈ। ਤੁਸੀਂ ਕਿਸੇ ਵੀ ਆਫਿਸ ਵਿਜ਼ਿਟ ਕਰ ਸਕਦੇ ਹੋ, ਕੋਈ ਵੀ ਪ੍ਰੋਬਲਮ ਹੋਏ ਆਸਟ੍ਰੇਲੀਆ ਵਿੱਚ ਤੇ ਤੁਸੀਂ ਬੇਝਿਜਕ ਇਹਨਾਂ ਨੂੰ ਮਿਲ ਕੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ। ਭਾਵਨਾ ਮੈਮ ਇਹ ਤਾਂ ਗੱਲ ਹੋਈ ਬਿਜ਼ਨਸ ਇਨੋਵੇਸ਼ਨ ਐਂਡ ਇਨਵੈਸਟਮੈਂਟ ਵੀਜ਼ਾ। ਜਿਹੜਾ ਨੈਕਸਟ ਵੀਜ਼ਾ ਹੈ ਰਿਮੇਨਿੰਗ ਰਿਲੇਟਿਵ ਵੀਜ਼ਾ, ਜਿਹਦੇ ਬਾਰੇ ਤੁਸੀਂ ਮੈਨੂੰ ਬਿਹਾਈਂਡ ਦਾ ਕੈਮਰਾ ਦੱਸ ਰਹੇ ਸੀ, ਇਹ ਵੀਜ਼ਾ ਕੀ ਹੈ ਔਰ ਇਹਦੇ ਵਿੱਚ ਕੌਣ ਅਪਲਾਈ ਕਰ ਸਕਦਾ ਹੈ? ਰਿਮੇਨਿੰਗ ਰਿਲੇਟਿਵ ਵੀਜ਼ਾ 115 सब क्लास रिमेनिंग रिलेटिव वीज़ा, बहुत लोग एलिजिबल ने रिमेनिंग रिलेटिव वीज़ा विच, एंड मैं बहुत एप्लीकेंट्स देखती हूँ ਜਿਹੜੇ एलिजिबल ने बट वो विजिटर वीज़ा, स्टूडेंट वीज़ा इस कैटेगरीज ਦੇ ਵਿੱਚ ਚਲੇ ਜਾਂਦੇ ਨੇ ਐਂਡ ਉੱਥੇ ਜਾ ਕੇ ਬਹੁਤ ਸਫਰ ਕਰਦੇ ਨੇ। ਰਿਮੇਨਿੰਗ ਰਿਲੇਟਿਵ ਵੀਜ਼ੇ ਦਾ ਮਤਲਬ ਇਹ ਹੈ ਕਿ ਜੇਕਰ ਤੁਹਾਡਾ ਕੋਈ ਕਲੋਜ਼ਡ ਰਿਲੇਟਿਵ, योर ब्रदर, योर सिस्टर, योर अंकल, योर आंट, यू नो मासी, चाची, कोई भी ਉੱਥੇ ਰਹਿੰਦੇ ਨੇ, ਠੀਕ ਹੈ, ਤੁਸੀਂ ਇੱਥੇ ਰਹਿੰਦੇ ਹੋ ਬਟ ਤੁਹਾਡਾ, I mean, I don't want to say this, but the remaining relative basically means if you don't have father, mother, and you're single, and you don't have any closed relative in India, that means ਤੁਸੀਂ married नहीं हो, ਤੁਹਾਡੀ married family नहीं हैगी, ਤੁਹਾਡਾ spouse नहीं हैगा, ਤੁਹਾਡੀ brother sisters नहीं हैगे, parents नहीं हैगे, ਕੱਲੇ ਇੰਡੀਆ ਦੇ ਵਿੱਚ survive ਕਰ ਰਹੇ ਹੋ, that means you are a remaining relative who's living in India but away from your own loved ones. You are eligible for this visa. And all you need is this, that your brother, sister, your uncle, aunt, somebody needs to be there in Australia to sponsor you for this visa. And sponsorship and cost involved in this visa is very less. So it is very, very less, I would say again, because student visa is really expensive. A lot of students go from here on this visa thinking that they are not eligible for remaining relative visa. But no, if you have those you know, unfortunate circumstances where you don't have a father, mother, or you don't have any close relatives ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਨੇ, ਤੁਹਾਡੇ close relatives ਆਸਟ੍ਰੇਲੀਆ ਵਿੱਚ ਪ੍ਰਦੇਸ਼ਾਂ ਵਿੱਚ ਰਹਿੰਦੇ ਨੇ, then you're eligible for remaining relative visa which is subclass 115. And I will highly motivate people, those who are unfortunately in these circumstances should apply for 115. ਜੀ ਬਿਲਕੁਲ, ਸਮ ਟਾਈਮ ਇਦਾਂ ਹੋ ਜਾਂਦਾ ਹੈ ਕਿ ਪੇਰੈਂਟਸ ਵੀ ਨਹੀਂ ਹੈ, ਹੋਰ ਵੀ ਕੋਈ ਰਿਲੇਟਿਵ ਨਹੀਂ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿਤੇ ਨਹੀਂ ਜਾ ਸਕਦੇ, ਜਾਂ ਫਿਰ ਸਟੂਡੈਂਟ ਵੀਜ਼ਾ ਬਹੁਤ ਮੁਸ਼ਕਿਲ ਹੈਗਾ ਅੱਜ ਦੀ ਡੇਟ ਵਿੱਚ, ਜਾਂ ਟਾਈਮ ਵੀ ਜ਼ਿਆਦਾ। ਅੱਛਾ, ਇਹਦੇ ਵਿੱਚ ਟਾਈਮ ਪ੍ਰੋਸੈਸ ਦੀ ਗੱਲ ਕਰੀਏ, ਕਿੰਨਾ ਟਾਈਮ ਪ੍ਰੋਸੈਸ ਲੱਗਦਾ ਹੈ? 115 ਦੇ ਵਿੱਚ ਕਿਊ ਹੁੰਦਾ, ਇਮੀਗ੍ਰੇਸ਼ਨ ਦਾ ਕਿਊ ਹੁੰਦਾ, ਜਿਸ ਕਿਊ ਦੇ ਵਿੱਚ ਤੁਸੀਂ ਲੱਗਦੇ ਹੋ। ਟਾਈਮ ਪੀਰੀਅਡ ਅਨਡਾਊਟਡਲੀ ਜ਼ਿਆਦਾ ਹੈ, ਪਰ ਇਹਦੇ ਵਿੱਚ ਤੁਹਾਨੂੰ ਪਰਮਨੈਂਟ ਵੀਜ਼ਾ ਮਿਲਦਾ ਹੈ, ਇਨਡੈਫੀਨਿਟ ਸਟੇ, ਤੁਸੀਂ ਸਿਟੀਜ਼ਨ ਬਣ ਸਕਦੇ ਹੋ ਇਨ ਦ ਫਿਊਚਰ। you can get Australian citizenship, ਤੁਸੀਂ ਕੰਮ ਕਰ ਸਕਦੇ ਹੋ। So I'll highly recommend, no doubt the waiting period is more, समय टाइम ज़्यादा लगता है बट ਇਹਦੇ ਵਿੱਚ ਫੈਸਿਲਿਟੀਜ਼ ਜੈਸੀ ਕਿ ਤਾਂ ਪੂਰੀਆਂ ਦਿੱਤੀਆਂ ਜਾ ਰਹੀਆਂ ਨੇ, ਪਰਮਨੈਂਟ ਰੈਜ਼ੀਡੈਂਸੀ ਦਿੱਤੀ ਜਾ ਰਹੀ ਹੈ, ਕੰਮ ਕਰਨ ਦੀ ਕਾਸਟ ਇਜ਼ ਲੋ ਜੀ, ਕਾਸਟ ਵੀ ਘੱਟ ਹੈ ਔਰ ਕੰਮ ਵੀ ਤੁਸੀਂ ਕਰ ਸਕਦੇ ਹੋ, ਕਾਫੀ ਸਾਰੀ ਫੈਸਿਲਿਟੀਜ਼ ਹੈ। ਜੇ ਤੁਸੀਂ ਇਸ ਵੀਜ਼ਾ ਲਈ ਐਲੀਜੀਬਲ ਹੋ ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਦੋਸਤੋ, ਜਿਨ੍ਹਾਂ ਨੂੰ ਵੀ ਅਵੇਅਰਨੈਸ ਨਹੀਂ ਹੈ ਇਹ ਡਿਫਰੈਂਟ ਵੀਜ਼ਾ ਬਾਰੇ, ਉਹ ਜ਼ਰੂਰ ਅੱਜ ਦਾ ਸ਼ੋਅ ਧਿਆਨ ਨਾਲ ਦੇਖਦੇ ਰਹਿਣ। ਔਰ ਜੇ ਤੁਹਾਡੇ ਤੋਂ ਕੋਈ ਵੀ ਪੁਆਇੰਟ ਛੁੱਟ ਜਾਏ ਤਾਂ ਤੁਸੀਂ ਜ਼ਰੂਰ ਕਾਲ ਕਰੋ 9216 310 310, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਰੇ ਡਿਫਰੈਂਟ ਵੀਜ਼ਾ ਬਾਰੇ ਜਾਣਕਾਰੀ ਲੈ ਸਕਦੇ ਹੋ ਔਰ ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ ਕਿਹੜੇ ਵੀਜ਼ਾ ਲਈ ਐਲੀਜੀਬਲ ਹੋ ਔਰ ਉਸ ਵੀਜ਼ਾ ਵਾਸਤੇ ਜ਼ਰੂਰ ਅਪਲਾਈ ਕਰੋ। ਭਾਵਨਾ ਮੈਮ, ਇਹ ਤਾਂ ਗੱਲ ਹੋਈ, ਤੁਸੀਂ ਕਾਸਟ ਵੀ ਦੱਸਿਆ ਬਹੁਤ ਘੱਟ ਹੈ, ਰਿਮੇਨਿੰਗ ਰਿਲੇਟਿਵ ਵੀਜ਼ਾ ਹੋ ਗਿਆ। ਹੁਣ ਜਿਹੜਾ ਨੈਕਸਟ ਵੀਜ਼ਾ ਹੈ ਔਰਫਨ ਰਿਲੇਟਿਵ ਵੀਜ਼ਾ, ਇਹਦੇ ਵਿੱਚ ਕੀ ਹੈਗਾ? ਔਰਫਨ ਰਿਲੇਟਿਵ ਵੀਜ਼ਾ ਬੇਸਿਕਲੀ ਮੈਂ ਤੁਹਾਨੂੰ ਐਕਸਪਲੇਨ ਕਰੂੰਗੀ। ਔਰਫਨ ਰਿਲੇਟਿਵ ਵੀਜ਼ੇ ਦੇ ਵਿੱਚ ਕੀ ਹੈ ਕਿ ਕਈ ਬੱਚੇ ਨੇ ਜਿਨ੍ਹਾਂ ਦੀ ਪੈਰੈਂਟਸ ਨਾਲ ਮਿਸਹੈਪਸ ਹੋ ਚੁੱਕੀਆਂ। ਮਿਸਹੈਪਸ ਹੋਣ 'ਤੇ ਕੀ ਹੁੰਦਾ, ਉਹ ਬੱਚੇ ਅਨਾਥ ਹੋ ਜਾਂਦੇ ਨੇ, ਜਾਂ ਉਹਨਾਂ ਦੇ ਪੈਰੈਂਟਸ ਬੇਸਿਕਲੀ ਉਹਨਾਂ ਦੀ ਕੇਅਰ ਨਹੀਂ ਕਰ ਸਕਦੇ ਬਿਕੋਜ਼ ਉਹ ਡਰੱਗਸ 'ਚ ਇਨਵੋਲਵਡ ਨੇ, ਜਾਂ ਦੇਰ ਇਜ਼ ਲੋਟ ਆਫ ਅਦਰ ਪ੍ਰੋਬਲਮਸ, ਦੇ ਆਰ ਮੈਡੀਕਲੀ ਚੈਲੰਜਡ, ਦੇ ਆਰ ਹੈਂਡੀਕੈਪਡ,
they met with an accident, they cannot feed their children because ਉਹਨਾਂ ਦੇ ਕੋਲ ਉਹ ਹਾਲਾਤ ਨਹੀਂ ਹੈ ਕਿ ਉਹ ਕਮਾ ਸਕਣ। ਇਹ 'ਚ ਇੰਟੈਂਸ਼ਨਲ ਪੈਰੈਂਟਸ ਜਿਹੜੇ ਕੇਅਰ ਨਹੀਂ ਕਰਦੇ ਬੱਚਿਆਂ ਦੀ, ਉਹ ਕੈਟਾਗਰੀ ਨਹੀਂ ਹੈ। ਬਾਕੀ ਜੇ ਪੈਰੈਂਟਸ ਮਿਸਿੰਗ ਨੇ, ਪੈਰੈਂਟਸ ਗਾਇਬ ਹੋ ਚੁੱਕੇ ਨੇ, ਲੱਭ ਨਹੀਂ ਰਹੇ, ਦੇयर इज़ अ ਪੁਲਿਸ ਕੰਪਲੇਂਟ ਬਹੁਤ ਟਾਈਮ ਤੋਂ, ਉਹ ਸਭ ਬੱਚੇ ਜਿਹੜੇ ਔਰਫਨ ਨੇ ਉਹ ਇਸ ਵੀਜ਼ਾ ਕੈਟਾਗਰੀ ਦੇ ਵਿੱਚ ਅਪਲਾਈ ਕਰ ਸਕਦੇ ਨੇ। ਉਹਨਾਂ ਦੇ ਜਿਹੜੇ ਸਪੌਂਸਰਸ ਹੋਣਗੇ, ਉਹ ਸਪੌਂਸਰਸ ਨੂੰ ਸਿਰਫ ਇੰਨਾ ਹੀ ਉਹਨਾਂ ਦੀ ਰਿਕੁਆਇਰਮੈਂਟ ਹੈ ਕਿ ਉਹ ਆਸਟ੍ਰੇਲੀਅਨ ਸਿਟੀਜ਼ਨ ਹੋਣੇ ਚਾਹੀਦੇ ਆ and they should be happy to accept that child as their own child. That's basically the only requirement of orphan relative visa. ठीक है, मतलब ज़्यादा ਇਹਦੇ ਵਿੱਚ ਲੰਬਾ ਚੌੜਾ ਨਹੀਂ ਹੈ। ਜਿਹੜੇ ਉੱਥੋਂ ਦੇ ਸਿਟੀਜ਼ਨ ਹੈਗੇ ਆਸਟ੍ਰੇਲੀਆ ਦੇ ਰਿਲੇਟਿਵ, ਉਹ ਬੁਲਾ ਸਕਦੇ ਨੇ, ਇਹ ਵੀਜ਼ਾ ਈਜ਼ੀਲੀ ਮਿਲ ਵੀ ਸਕਦਾ। That's right. ਠੀਕ ਹੈ ਭਾਵਨਾ ਮੈਮ, ਇੱਕ ਹੋਰ ਵੀਜ਼ਾ ਜਿਹਦੇ ਬਾਰੇ ਤੁਸੀਂ ਦੱਸ ਰਹੇ ਸੀ, ਪੇਰੈਂਟ ਕੰਟਰੀਬਿਊਟਰੀ ਵੀਜ਼ਾ, ਇਹਦੇ ਵਿੱਚ ਕੀ ਹੈਗਾ? Very good. Well, with parent contributory visa, ਸਾਡੇ ਮਾਪੇ ਹੀ ਰੀਜ਼ਨ ਨੇ ਕਿ ਅੱਜ ਬੱਚੇ ਆਸਟ੍ਰੇਲੀਆ ਵਿੱਚ ਸੈਟਲਡ ਨੇ ਜਾਂ ਡਿਫਰੈਂਟ ਕੰਟਰੀਜ਼ ਦੇ ਵਿੱਚ ਸੈਟਲ ਨੇ। ਉਹਨਾਂ ਦਾ ਸੈਕਰੀਫਾਈਸ ਦੇ ਸਦਕੇ ਬੱਚੇ ਵਧੀਆ ਵਧੀਆ ਕੰਟਰੀਜ਼ ਦੇ ਵਿੱਚ ਆਪਣੀ ਲਾਈਫ ਨੂੰ ਬਹੁਤ ਵਧੀਆ ਤਰੀਕੇ ਨਾਲ ਜੀਂਦੇ ਨੇ। ਫਿਰ ਇੱਕ ਸਟੇਜ ਆਉਂਦੀ ਹੈ ਜਦੋਂ ਪੈਰੈਂਟਸ ਨੂੰ ਬੱਚਿਆਂ ਦੀ ਲੋੜ ਹੁੰਦੀ ਹੈ। This is the visa basically at that stage. Parent contributory visa is a visa category ਜਿਹਦੇ ਵਿੱਚ parents ਜਾ ਕੇ permanently ਆਪਣੇ ਬੱਚਿਆਂ ਨਾਲ ਰਹਿ ਸਕਦੇ ਨੇ, ਆਪਣੇ grand daughters ਨਾਲ, ਆਪਣੇ grand children ਨਾਲ ਰਹਿ ਸਕਦੇ ਨੇ। ਉਹਨਾਂ ਨੂੰ ਇਹ benefit ਹੋਏਗਾ ਕਿ ਉਹ ਉਹਨਾਂ ਦੀ ਪਰਵਰਿਸ਼ ਵਧੀਆ ਕਰ ਸਕਦੇ ਨੇ। Along with that, you know, they can live with their own children. They can have medically well life. They can have a quality life in Australia. ਫੈਸਿਲਿਟੀਜ਼ ਮੰਨ ਸਕਦੇ ਨੇ ਜੋ ਉਹਨਾਂ ਦੇ ਬੱਚੇ ਉੱਥੇ ਰਹਿ ਕੇ ਮੰਨ ਰਹੇ ਨੇ। ਮਤਲਬ ਇਹ ਪੇਰੈਂਟਸ ਟੂਰਿਸਟ ਵੀਜ਼ਾ ਨਾਲੋਂ ਡਿਫਰੈਂਟ ਹੈ, ਇਹ ਪਰਮਾਨੈਂਟ ਵੀਜ਼ਾ 'ਚ ਆ ਸਕਦਾ ਹੈ ਜੇ ਉਹਨਾਂ ਦੇ ਬੱਚੇ ਉੱਥੇ ਪਰਮਾਨੈਂਟ ਰੈਜ਼ੀਡੈਂਸੀ ਪਾ ਚੁੱਕੇ। ਜੇ ਤੁਹਾਡੇ ਬੱਚੇ ਆਸਟ੍ਰੇਲੀਆ ਵਿੱਚ ਰਹਿੰਦੇ ਨੇ, ਤੁਹਾਡੇ 2 ਬੱਚੇ ਨੇ, ਇੱਕ ਆਸਟ੍ਰੇਲੀਆ ਵਿੱਚ ਰਹਿੰਦਾ ਹੈ, ਇੱਕ ਇੰਡੀਆ ਵਿੱਚ ਰਹਿੰਦਾ ਹੈ, ਦੈਨ ਤੁਸੀਂ ਬੈਲੈਂਸ ਫੈਮਿਲੀ ਟੈਸਟ ਨੂੰ ਅਪਰੂਵ ਕਰ ਦਿਓ। ਦੈਟ ਮੀਨਸ ਯੂ ਪਾਸ ਦ ਬੈਲੈਂਸ ਫੈਮਿਲੀ ਟੈਸਟ। ਜੇ ਤੁਹਾਡੇ 3 ਬੱਚੇ, 2 ਆਸਟ੍ਰੇਲੀਆ ਰਹਿੰਦੇ, ਇੱਕ ਕਿੱਥੇ ਰਹਿੰਦਾ, ਯੂ ਪਾਸ ਦ ਬੈਲੈਂਸ ਫੈਮਿਲੀ ਟੈਸਟ। ਪੇਰੈਂਟ ਕੰਟਰੀਬਿਊਟਰੀ ਵੀਜ਼ਾ ਵਿੱਚ ਸਿਰਫ ਇੱਕ ਇਹੀ ਕੰਡੀਸ਼ਨ ਹੈ, plus obviously the applicants applicants kids needs to be an Australian citizen or a permanent resident to sponsor, and that's basically the only requirement. Parents can attain all the benefits, they can work there if their age allows them, if their health allow them, they can work. ਅੱਛਾ, ਉੱਥੇ ਜਾ ਕੇ ਕੰਮ ਵੀ ਕਰ ਸਕਦੇ ਨੇ ਜੇ ਉਹਨਾਂ ਦੀ ਸਿਹਤ ਅਲਾਉ ਕਰਦੀ ਹੈ। ਜੀ ਹਾਂ ਦੋਸਤੋ, ਇਹ ਹੈਗਾ ਸੀਗਾ ਪੇਰੈਂਟ ਕੰਟਰੀਬਿਊਟਰੀ ਵੀਜ਼ਾ, ਜਿਹੜਾ ਕਿ ਪੇਰੈਂਟ ਟੂਰਿਸਟ ਵੀਜ਼ਾ ਤੋਂ ਕਾਫੀ ਹਟ ਕੇ ਹੈ। ਜੇ ਜਿਨ੍ਹਾਂ ਦੇ ਬੱਚੇ ਉੱਥੇ ਜਾ ਕੇ ਪੜ੍ਹ ਰਹੇ ਨੇ ਔਰ ਪਰਮਾਨੈਂਟ ਰੈਜ਼ੀਡੈਂਸੀ ਮਿਲ ਚੁੱਕੀ ਹੈ, ਉਹਨਾਂ ਦੇ ਪੇਰੈਂਟਸ ਉੱਥੇ ਜਾ ਸਕਦੇ ਨੇ ਪੇਰੈਂਟ ਕੰਟਰੀਬਿਊਟਰੀ ਵੀਜ਼ਾ ਦੇ ਜ਼ਰੀਏ, ਔਰ ਇਹਦੇ ਵਿੱਚ ਉਹ ਪਰਮਾਨੈਂਟ ਰੈਜ਼ੀਡੈਂਸੀ ਦੀ ਉਹ ਸਾਰੀ ਫੈਸਿਲਿਟੀਜ਼ ਮੰਨ ਸਕਦੇ ਨੇ ਜੋ ਉਹਨਾਂ ਦੇ ਬੱਚੇ ਉੱਥੇ ਮੰਨ ਰਹੇ ਨੇ। ਸੋ ਇਹਦੇ ਵਿੱਚ ਕਾਫੀ ਸਾਰੀ ਡਿਟੇਲਿੰਗ ਹੈ, ਛੋਟੀ ਛੋਟੀ ਗੱਲਾਂ ਨੇ ਜੋ ਇੱਕ ਐਕਸਪਰਟ ਦੱਸ ਸਕਦੇ ਨੇ, ਔਰ ਅੱਜ ਸਾਨੂੰ ਭਾਵਨਾ ਜੀ ਦੱਸ ਰਹੇ ਨੇ। ਫਰਦਰ ਜੇ ਤੁਸੀਂ ਇਹਦੇ ਬਾਰੇ ਵੀ ਜੇ ਕੁਝ ਕਨਫਿਊਜ਼ਨ ਹੈ ਜਾਂ ਕੁਝ ਜ਼ਿਆਦਾ ਪੁੱਛਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਪੁੱਛੋ ਕੈਨਵਰਡ ਕੰਸਲਟੈਂਟ ਨੂੰ। ਇਹਨਾਂ ਦਾ ਕੰਟੈਕਟ ਨੰਬਰ ਹੈ 9216310310। ਫੇਸਬੁੱਕ ਪੇਜ ਤੇ ਵੀ ਐਕਟਿਵ ਨੇ, ਜ਼ਰੂਰ ਲਾਈਕ ਕਰੋ, ਸਵਾਲ ਪੁੱਛੋ, ਤੁਹਾਨੂੰ ਉਹਨਾਂ ਦੇ ਜਵਾਬ ਵੀ ਦਿੱਤੇ ਜਾਣਗੇ। ਭਾਵਨਾ ਜੀ, ਇਹ ਤਾਂ ਰਹੀ ਆਸਟ੍ਰੇਲੀਆ ਦੀ ਗੱਲ, ਡਿਫਰੈਂਟ ਵੀਜ਼ਾ ਦੀ, ਔਰ ਆਈ ਹੋਪ ਅੱਜ ਦਾ ਐਪੀਸੋਡ ਦੋਸਤਾਂ ਨੂੰ ਬਹੁਤ ਪਸੰਦ ਆਇਆ ਹੋਏਗਾ। ਪਰ ਜਾਣਦੇ ਹੋਏ ਜੇ ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੋ ਇਹ ਡਿਫਰੈਂਟ ਵੀਜ਼ਾ ਬਾਰੇ, ਕੀ ਕਹਿਣਾ ਚਾਹੋਗੇ? Only thing I would like to say is apply in a right category. ਕਈ ਕੈਟਾਗਰੀਜ਼ ਵਾਸਤੇ ਤੁਸੀਂ ਐਲੀਜੀਬਲ ਹੋ। ਦੇयर इज़ अ स्किल्ड ऑक्यूपेशन लिस्ट। बहुत सारे बच्चे ਉਹਨਾਂ ਲਿਸਟਸ ਵਿੱਚ ਐਲੀਜੀਬਲ ਨੇ। they are not aware, they are only targeting student visas because majority of the agents in India only work on student visas, but that doesn't mean that your profile suits only that. In my next video I will basically talk about skilled occupation lists and other visa categories. There's a lot of visas you can apply in a right category. Have patience because patience pays it at the end of the day. भावना जी, बहुत बहुत शुक्रिया, तुसी काफ़ी सारी इन्फॉर्मेशन दी और काफ़ी सारी नवी इन्फॉर्मेशन दी, बहुत बहुत शुक्रिया। थैंक यू सो मच। दोस्तों, साडे नाल भावना जी जुड़े सी जिन्हां ने सानू काफ़ी सारी जानकारी दी डिफरेंट वीज़ा बारे। आई होप तुहानू भी अज दा एपीसोड अच्छा लगा होएगा, और जे तुसी इन्हां बारे भी फर्दर जानकारी लेना चाहते हो या स्टूडेंट वीज़ा बारे भी पूछना चाहते हो, तुसी कैनवर्ड कंसलटेंट पूछ सकते हो। इन्हां दे कॉन्टैक्ट डिटेल्स तुहाडी स्क्रीन ते फ्लैश हो रही ने, और इन्हां दा ईमेल आईडी है canwardvisa@gmail.com। तुसी मेल भी कर सकते हो। इन्हां दे जलंधर भी ऑफिस है, मेलबर्न भी ऑफिस है, सिडनी भी ऑफिस है। तुसी किसी भी ऑफिस जाके जिहड़ा भी तुहानू लगदा है तुहाडे नज़दीक है, उत्थे जाके तुसी इन्हां नू कोई भी प्रॉब्लम है उहदा सोल्यूशन ले सकते हो। हुण तुहाडे तो विदा लवांगे। हसते रहो, वसते रहो।